ਤੁਸੀਂ ਪੁਰਾਣੇ ਮੋਬਾਈਲ ਫੋਨ ਦੀ ਵਾਈਬ੍ਰੇਟਰ ਮੋਟਰ ਤੋਂ ਬਹੁਤ ਵਧੀਆ ਗੋਲ ਘੁੰਮਣ ਵਾਲਾ ਝੂਲਾ ਬਣਾ ਸਕਦੇ ਹੋ। ਇਸ ਲਈ ਤੁਹਾਨੂੰ 1.5 ਵੋਲਟ ਬੈਟਰੀ, ਪੈਨਸਲ ਸੈੱਲ ਅਤੇ ਪਲਾਸਟਿਕ ਬੋਤਲ ਵੀ ਚਾਹੀਦੀ ਹੈ। ਜੇ ਤੁਸੀਂ ਵਾਈਬ੍ਰੇਟਰ ਮੋਟਰ ਦੀਆਂ ਤਾਰਾਂ ਨੂੰ 1.5 ਵੋਲਟ ਬੈਟਰੀ ਦੇ ਨਾਲ ਜੋੜੋਗੇ ਤਾਂ ਮੋਟਰ ਕੰਬਣਾ ਅਤੇ ਘੁੰਮਣਾ ਸ਼ੁਰੂ ਹੋ ਕਰ ਦੇਵੇਗੀ। ਮੋਟਰ ਦੇ ਜੋੜ ਬੈਟਰੀ ਨਾਲ ਟੇਪ ਨਾਲ ਜੋੜ ਦਿਓ ਅਤੇ ਰਬੜ ਬੈਂਡ ਨਾਲ ਮੋਟਰ ਨੂੰ ਬੈਟਰੀ ਨਾਲ ਬੰਨ ਦਿਓ। ਹੁਣ ਜੇ ਤੁਸੀਂ ਬੈਟਰੀ ਨੂੰ ਮੇਜ਼ ਉੱਪਰ ਰੱਖਦੇ ਹੋ ਤਾਂ ਇਹ ਨੱਚੇਗੀ ਅਤੇ ਗੋਲ ਗੋਲ ਘੁੰਮੇਗੀ। ਇਹ ਸਾਰੇ ਸਮਾਨ ਨੂੰ ਪਲਾਸਟਿਕ ਬੋਟਲ ਦੇ ਅੰਦਰ ਪਾ ਦਿਓ। ਜਦੋਂ ਬੋਟਲ ਮੇਜ਼ 'ਤੇ ਰੱਖੀ ਜਾਵੇਗੀ ਤਾਂ ਇਹ ਨੱਚਣਾ ਸ਼ੁਰੂ ਕਰ ਦੇਵੇਗੀ। ਇੱਕ ਕਾਰਡ ਡਿਸਕ ਕੱਟੋ ਜਿਸ ਦੇ ਵਿਚਕਾਰ ਮੋਰੀ ਹੋਏ। ਇਸ ਦੇ ਉੱਪਰ ਕੁਝ ਬੱਚੇ ਖੜਾਓ ਜਿਨ੍ਹਾਂ ਦੇ ਇਸ ਦੇ ਉੱਪਰ ਕੁਝ ਬੱਚੇ ਖੜਾਓ ਜਿਨ੍ਹਾਂ ਦੇ ਹੱਥ ਫੜੇ ਹੋਣ। ਡਿਸਕ ਨੂੰ ਬੋਤਲ ਦੇ ਨਾਲ ਜੋੜ ਦਿਓ। ਹੁਣ ਜਦੋਂ ਤੁਸੀਂ ਇਸ ਖਿਡੌਣੇ ਨੂੰ ਮੇਜ਼ 'ਤੇ ਰੱਖੋਗੇ ਤਾਂ ਇਹ ਸਾਰਾ ਝੂਲਾ ਗੋਲ ਗੋਲ ਘੁੰਮੇਗਾ ਅਤੇ ਬਹੁਤ ਸੋਹਣਾ ਲੱਗੇਗਾ।